नज़ारे लगे बड़े बुआए नू वेला मासी उत्थे खलो के खो बिना सड़क के ब्लॉग ਉਹਨੂੰ ਤਾਂ ਬਹੁਤੇ ਨਜ਼ਾਰੇ ਲੱਗੇ ਹੀ ਹੱਥ ਪਾਉਂਦਾ ਹੀ ਉਂਗਲ ਅਸੀਂ ਨਾ ਉੱਥੇ ਰੋਟੀ ਖਾਣ ਚਲੇ ਗਏ ਉੱਥੇ ਬਾਹਰ ਨਾ ਰੋਟੀ ਖਾਣ ਚਲੇ ਗਏ ਮੰਮੀ ਵੀ ਉਦੋਂ ਉੱਥੇ ਆ ਨਾ ਨਿੰਬੂ ਖਵਾਇਆ ਮੈਂ ਚੁੱਕ ਕੇ ਆਪੇ ਖੁੰਨੀ ਅਸੀਂ ਰੋਟੀ ਖਾਣ ਦੇ ਤਾਂ ਮੁੰਡੇ ਨੇ ਚੁੱਕਿਆ ਜਾਨੀ ਨੇ ਤੇ ਇਹਨੂੰ ਕਿਤੇ ਪਾਣੀ ਨਾ ਦਿੱਤਾ ਤੇ ਮੰਮੀ ਤੋਂ ਪੂਰਾ ਇੰਨਾ ਲਾਲ ਪੂਰਾ ਲਾਲ ਹੋ ਗਿਆ ਮੈਂ ਪਤਾ ਨਹੀਂ ਕੀ ਕਰ ਦੇਣਾ ਹੁਣੇ ਪਰਾ ਹੋ ਜਾਓ ਮੈਨੂੰ ਲੱਗਦਾ ਉਹ ਵੇਖ ਕੇ ਨਾ ਸੈਲੀ ਨਾ ਮਾਰੇ ਕਿਦਾਂ ਮੈਂ ਸਾਹ ਸੁਭਾਅ ਨੂੰ ਚੁੱਕ ਕੇ ਖਲੋਤੀ ਉਹਦਾ ਜਵਾਬ ਨਹੀਂ ਦਿਆ ਕਿ ਮੇਰੇ ਨਾਲ ਮੈਨੂੰ ਤੇ ਮਾਰੀ ਗੱਡੀ ਉਹ ਤੇ ਬੜੇ ਦੂਰ ਦੀ ਗੰਦੀ ਬਾਤ ਇਹ ਕਿੱਡੀ ਬਰਫੀ ਤੇ ਲੱਗੀ ਹੋ ਜੀ ਸਭ ਸੋਫਾ ਲੱਗ ਗਿਆ ਮੈਂ ਟੇਬਲ ਤੇ ਮਾਰ ਮਾਮੂ ਮਾਮੀ ਦੀ ਫੋਟੋ इधर आ ओ केक चला पकड़ने दूर दूर और लाके कर लेने से तो सोफा विश्व चल जा दादा दादी अगे पीछे चुन्नी बजा सोने सोने पर नहीं होते ਇੱਥੇ ਬੈਠ ਜਾਓ ਨਾ ਨੀਚੇ ਤੁਸੀਂ ਬੈਠ ਜਾਓ बराबर ਜਿਹੜੀ ਚੱਲ ਠੀਕ क्यों आज बह जा दादू हाँ खुश हो जाना मम्मा बर्थडे मनाउण दी फोटो खिंचा इधर फोटो निवास दीदी खाला खाला चलो आ जाओ बाकी फोटो खिंचा लेंगे बह जा ना एक नवनीत बह जा जा आ जाओ साथ नवनीत इन्ना खजाना इन्नू कट चलो हैप्पी बर्थडे टू यू हैप्पी बर्थडे टू
अच्छा आ जाओ ਚਲੋ ਆਹ, ਆਪਣੇ ਨਾਲ ਵਾਹੀ ਉਹਦੇ ਦੌਣ ਲੱਗੀ ਦੌਣ ਫੋਟੋ ਖਿਚਾਓ ਨਾ ਚੱਲ ਜਾ ਫੋਟੋ ਖਿਚਾ ਲੈ ਜਾ ਫੋਟੋ ਖਿਚਾ ਲੈ ਆ ਕੀ ਕਰਤਾ ਪਰ ਕੋਈ ਨਹੀਂ ਤੂੰ ਸੋਹਣੇ ਲੱਗ ਰਹੇ ਹੋ ਸੋਹਣੇ ਲੱਗ ਰਹੇ ਹੋ ਸੋਹਣੇ ਲੱਗ ਰਹੇ ਹੋ ਚੱਲ ਜਾ ਫੋਟੋ ਖਿਚਾ ਲੈ ਬਸ ਕਰਤਾ ਸਾਫ ਕਰ ਸਾਫ ਕਰਤਾ ਮੰਮੀ ਕੋ ਜਾਓ स्माइल स्माइल गाड़ी आ गया गाड़ी ऊपर में ਨਮਾਜ਼ ਵਾਲੇ ਕੀ ਕਰਨਾ ਕਲੈਪਿੰਗ ਭਰੀ ਉਹਦੇ ਲਾਉਣ ਦੇ ਆਪਣੇ ਲਾਉਣ ਹੱਸ ਕੇ ਆ ਗਏ ਬਾਅਦ ਚ ਜਾਣਾ ਹੈ ਆ ਚੇਅਰ ਇਹਨੂੰ ਕੱਢ ਦੇਣ ਬਸ ਚੇਅਰ ਪਰਾਂ ਨਾਲ ਆ ਜਾ ਨਾਲ ਹੀ मोस्टली बात नहीं और आप आएंगे और पापा नहीं और आप सारे ਖਾਣ ਨੂੰ ਤਕੜਾ अच्छा सवाल लगा है ਨਿਵਾਜ਼ ਨਿਵਾਜ਼ ਵਲੌਗ ਭਾਈ ਨੂੰ ਬਣਾਇਆ ਵਲੌਗ ਬਣਾ ਲੈਣਾ ਬਸ ਐਂ ਬਣਾ ਲੈ ਫੜ ਲੈ ਹੈ ਐ ਫੜ ਕੇ ਰੱਖੋ ਵੀਡੀਓ ਬਣ ਰਹੀ ਫਿਰ ਇੱਚੀ ਕਰਦੇ ਕੋਈ ਨਹੀਂ ਆ ਇੱਥੋਂ ਥੱਲੇ ਫੋਟੋ ਖਿੱਚੀ ਮੈਂ ਆ ਥੱਲੇ ਨਾਲ ਹੀ ਹੈ करा देना भाजी ਨਾਲ आओ ਕੇਕ ਖਾਈ ਦੋ ਆ ਲੈ ਮੈਂ ਵੀ ਚੱਲਦਾ ਉਹ ਡੱਬਾ ਜਿਹੜਾ ਤੇਰੇ ਲੱਗਾ ਸੀ ਉਹ ਘੁੰਮ ਕੇ ਮੇਰੇ ਲੱਗ ਗਿਆ आ फड़ो ਇਧਰ ਉਹ ਵੀ ਕੇਕ ਨੂੰ तेरे आते ही सारा लहर खा जितना मर्जी तगड़ा हो ले खा तू फड़ लहर हैप्पी बस बर्थडे और खा ला लहर फड़ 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 ओ माय गॉड पाजी वैसे हो गए नहीं वो हां ठीक है ਨਿਵਾਜ਼ ਵੀਡੀਓ ਬਣਾ ਦਈਏ फोटो खींची हां वे हुंदे आ आजो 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 पजो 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 मानो आ रही मानो
ਚਪਤੀ ਕੋਈ ਨਹੀਂ ਕਲਾ ਕੋ ਪੱਜੀ ਨੂੰ ਇਹ ਥੋੜਾ ਆਪਣੇ ਪਾਪਾ ਨੂੰ ਘੱਟ ਬੋਲ ਨਹੀਂ ਟੈਨਸ਼ਨ ਲਾ ਸਾਨੂੰ ਇੰਨਾ ਡਰਾਇਆ ਕਰਦਾ ਨਹੀਂ ਕੋਈ ਲੱਗਵਾ ਬਹੁਤ ਜ਼ਿਆਦਾ ਦਰਦੀ ਵਾਲਾ ਹੁੰਦੀ ਆ ਮੈਂ ਤੇਰਾ ਬੋਤੀ ਬੋਤ ਦਿੰਦਾ ਤੇਰਾ ਆਪਾਂ ਘੁੰਮਣ ਚੱਲਾਂਗੇ ਬਾਏ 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 ਸਾਡਾ ਮਾਚੀ ਅਰੇ ਰਾਜ ਦੇ ਨਾਲ ਬਾਏ ਬਾਏ ਤੇ ਆਪਾਂ ਗਏ ਤਾਂ ਉੱਪਰ ਪੂਰੇ ਬਾਂਦਰ ਓਕੇ ਮੰਮੀ ਧਿਆਨ ਨਾਲ ਜਾਇਓ ਮੈਸੇਜ ਕਰ ਦਿਓ ਇੱਕ ਵਾਰ ਪਹੁੰਚ ਕੇ ਭਾਈ ਨੂੰ ਆਣਾ ਕਿ ਆਹੀ ਨੂੰ ਅਸੀਂ ਰਾਜੀ ਆਣਾ ਪੱਟ ਦੀ ਢੇੜੀ ਆ ਵਾਹ ਠੀਕ ਆ ਫਿਰ ਕੋਈ ਗੱਲ ਨਹੀਂ ਠੀਕ ਆ ਕੱਲ ਨਾਮ ਦੇ ਜਾ ਸਾਨੂੰ ਵੀ ਜਾ ਰਹੇ ਜੋ ਮੈਂ ਕਿਹਾ ਕਰਨਾ ਹੈ ਗੱਲਾਂ ਬਾਤਾਂ ਮਾਰਦੇ ਪਰ ਚਲੋ ਚਲੋ ਆਪਾਂ ਵੀ ਜਾਣਾ ਵਾ ਉਹਦੇ ਲਈ ਮੈਂ ਕੁਝ ਲੈ ਕੇ ਦਵਾਂ ਨਹੀਂ ਗੋਪੀ ਭਾਜੀ ਨਹੀਂ ਨਹੀਂ ਲੈਣੇ ਨਹੀਂ ਐਵੇਂ ਨਾ ਹਾਂ ਦੇ ਕੋਲ ਲੈ ਆਪਣੀ ਜੇਬ ਚ ਪਾ ਲਓ ਨਹੀਂ ਦੇਰ ਚ ਪਾਓ ਆਪਾਂ ਇਸੇ ਕਰਕੇ ਆਪਾਂ ਤੇ ਆਪਣਾ ਪਰਿਵਾਰ ਬੈਠੇ ਆ ਆਪਣੇ ਪਰਿਵਾਰ ਵਿੱਚ ਥੋੜੀ ਹੁੰਦੇ ਆ ਤੇ ਆਪਣੇ ਮੁੰਡੇ ਨੂੰ ਦੇਣੇ ਤੈਨੂੰ ਦੇਣੇ ਤਾਂ ये खाना सर जो ऊपर यही खाना हाथ दूर रख के हाथ नहीं लगाना उसको यही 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 सोफे पे करना जोर से मारो ऊपर से हाथ नहीं लगाना रुको रुको किसका चल हाँ बनी हाँ बड़ी कर दे खाली हाँ और लाती पेन खोल लिया
ਕਿਰਨ ਚੱਲ ਨੱਚ ਕਿਰਨ ਚੱਲ ਗਿੱਧਾ ਲਾ ਦੇ ਗਿੱਧਾ ਗਿੱਧਾ ਲਾ ਦੇ ਗਿੱਧਾ ਲਾ ਕਹਿੰਦੇ ਨੱਚਣਾ ਨਾ ਤੂੰ ਬੈਲਨ ਬੋਲ ਲਾ चलो हम तो भी चाहते कि तुम चल जाओ चला ले फटका ले खोल दे गड्डी च जाके लॉक करता उधर बर्थडे बॉय पीछे रोंदा बर्थडे बॉय पीछे रोंदा सतवंत भी देखी एक बार तो उधर भी होने